हेलो एंड वेलकम मुंडे, की हाल चाल? छोटा सारा स्वागत है एक होर नवे ब्लॉग दे विच। ते मुंडे कल नूं आ दिवाली, पर ब्लॉग आ दिवाली वाले दिन आ रहा, सो हैप्पी दिवाली बई तुहानूं सारिआं नूं। ते अज आपां काम इक करना यार, अज आपां एम्प लैके आउणा। कल नूं दिवाली आ, एम्प ला के गेड़े गुड़े कढ़ांगे। काले ने कहा सी कि एम्प तैनूं दवा के लैके आउं, 2 बज गए बई, हुण ब्लॉग शुरू कर रहा कल वाला खत्म करके। सो तुहानूं मैं चीज़ दिखाउंदा वां, लक्की ने पटाके पटूके लिआंदे पए आ कहिंदे मेरे वीरो बुला, कहिंदे इत्थे बड़े बड़े लफाफे इहदे च की आ, तां बुढ़ी जी दे झुम्मी जी दिखी जांदी है। ये सारे च मेरे हिसाब रॉकेट आ, नार नूर जे आ भी नार ही लगते हैं मैनू, ये भी नार ही है। तो ये होर कहें कि समान तम, अच्छा हमारे फेवरेट पटाके हैं इसमें। चलो बई वधिया, एक अद्धा चला के भी देख के आया मैं, बुलट जहाँ 2 लैके गया सी, एक मिस हो गया कोकरे नहीं मैस होने लग गया यार, पहली बार देखते यार। झकरियाँ झुकरियाँ ही थोड़े जे आई यार, लक्की नूं कहा होर लिया यार, ऐ गल जी नहीं बनेगी। बड़े गोले बंब तो है नहीं जिहड़े चलाउंदा नज़ारा आउणा, बाकी आ नवी त्रिशूल जे देते इन्होंने। चलो चलते हैं हुण के ना, आपां बाद च वेखांगे। चलो उठ फिर भैन चो, इत्थे मेरी ठगी बंदे सिक्योरिटी लई चाहिए आ, बेस कल नूं बाली बन जाणी है ना, करनगे। चलो जी चाबी बापू ने नहीं आना, इतने बापू होगा गाइस। बस ठीक है गाइस, अद्धे घंटे च राह च मुड़िया बंद ने जवाब देता, कहता भाई हजे ट्रैक्टर घेंट लगता पे ना, देखो अंट जाली भी दिखा मैं खड़े डाउन करके, रियल लाइफ ऐदा दी हुंदी आ, पूरी घेंट लगती है बबे, डिजाइन बहुत सोहना लगता है। हुण आपां वायर पा दिए एम्प लई, एम्प भी आऊगा, तो एम्प अज फिट करके ही घरे जाना। नहीं आएगी ना गड्डी, तो आई नहीं, एम्प आया, एम्प आ गया मेरे वीरो, कहिंदे एम्प एम्प आ गया, गड्डी नहीं आई। कड्डो मेरे भाई जी, खोल दो गड्डी, खोल दो इत्थों कढ़ना गाइस, कट गया आह, कहिंदे 800 वाट दा गर्म कीता पिया, चला चला के काले अर्गे ने, ते खोल के तारा तूरा रखी, इह इहदे नाल बणूगी गल। कहिंदे आपां स्पैशल लाइटमैन रख्या, आ जा भाई माड़ा पुछे पिछे आ जा, आ जा आ जा आ जा, चिंबड़ के मरिया मेरी कोई गरंटी नहीं, हजे कल लाई सी ते अज खोल भी दित्ती गाइस। ओहो मेंटो मेंटी नट जे खोल के एम्प लाउन दी करिए गाइस, ते काला मिस्त्री मिस्त्री कोई आ भज गया, काम खुद नूं करना पैंदा है कि नहीं बई यार, काम तो नहीं करता, जमा नहीं करता ना, लिखा लैंदा वा ना लिखाउण नूं कहिंदे मूहरे हुंदा। चक्की बई चको गाइस, आ खोलता तो हूँ ना, ये सेंटर के निशानी ला के जमा एम्प विचाले करके लाना काले, ओए कर ला को डक्का तोड़ना, पटाके चला फिर पटाके ही चला फिर दिवाली कल ना, तो पहले ही पटाके पाई अपने यार, एम्पड़ा भी पटाके पाने कल नू। चाचा की हो गया, टाइम बड़ा लगू, पेटी थोड़ी घूमी भी चाचा, कहता चाचा लाइटा लूटा देखिए तू आ जागदी है कि नहीं, चाबी है नहीं, चल चलो तो ही चलो मैं लेके आ गया, तवाड़ा कोई ना दिखाता, दिखाते ना लफाफा दिखाया, चलाउन नु देके जाओ, चलाउन नु देके जाओ, ज्यादा जड़ी बूटी देके जाओ कुछ, चाचा पटाके चलाने यार की फुल, इन भी नंग कर दो, पटाके करी लिया, पटा आलू गंडे भी लाई आंदा, चाचा केड़ा बीड़ियां पींदा वा, थापर दे अंदर रख के चलाया, है की है पता तो लगे है की आ, जा ओए के ही करती तुसी सज, मैं चूहा भी नहीं, एदा चिड़कर चिरकट जी निकली, एदा हाथ जी फड़ लूं मैं, ओए चलिया ही नहीं किन्ना टाइम, तो जा यार दूजू
ਚੋਰ ਜੇ ਨਾ ਬਸ ਕੰਮ ਕਰਨਾ ਮੈਂ ਐਂਪ ਫਿੱਟ ਕਰਨਾ ਕਹਿੰਦੇ ਪਤਾ ਨਹੀਂ ਕਿੱਡੇ ਕੁ ਬੰਬ ਲਿਆਏ ਆ ਹੱਥ ਚ ਫੜ ਕੇ ਚਲਾ ਆਪਣੇ ਕੋਲ ਡਰੈਲ ਹੈਗੀ ਤਾਰ ਆਪਾਂ ਇਹਦੀ ਵਾਲੀ ਨਾ ਖੋਲ ਕੇ ਫਿਰ ਬਲਬ ਵਾਲੀ ਦੱਸ ਮੋਟਾ ਵਾਰ ਮਾਂ ਵੈਸੇ ਵੀ ਮੋਟਾ ਲੰਘਾਉਣਾ ਪੈਣਾ ਡਰੈਲ ਦੇ ਵਿੱਚ ਬੈਟ ਵੀ ਨਹੀਂ ਫਿੱਟ ਪੈਂਦਾ ਤਾਂ ਵੀ ਪੰਗੇ ਧੱਕੇ ਨਾਲ ਲਈ ਜਾਂਦੇ ਗਾਈਸ ਗਾਈਸ ਆਹ ਦੇਖ ਲਓ ਲਾਈਵ ਤਾਰਾਂ 'ਚੋਂ ਹੱਥ ਪਵਾਇਆ ਪਿਆ ਲਾਈਵ ਤਾਰਾਂ ਨੂੰ ਅਤੇ ਚਿੜੀ ਵੀ ਹੈ ਨਹੀਂ ਬੰਦੇ ਕੋਲ ਡਰੈਲ ਲਿਆਇਆ ਹੁਣ ਚਿੜੀ ਰਹਿ ਗਈ ਹੁਣ ਕਸਨ ਮਲੀਓ ਬੈਠਾ ਵਾ ਗਾਈਸ ਮਗਰਲੀ ਸਾਈਡ ਕੱਢਤੇ ਆ ਸਲ ਸੁੱਲ ਅਤੇ ਹੁਣ ਮੂਹਰੋਂ ਖੋਲੀਏ ਇੱਕ ਨੜ ਤੀ ਖੜੀ ਆ ਇਹ ਬਾਕੀ ਬਲਬ ਲਿਆਉਂਦੇ ਗਾਈਸ ਆ ਵਿੱਚੋਂ ਥੱਲ ਮਾਰ ਕੇ ਲੀਡਾਂ ਲੂਡਾਂ ਲੰਘਾ ਦਿੱਤੀਆਂ ਵਾ ਅਤੇ ਤਾਂਲੀ ਸਾਈਡ ਦੀ ਤਾਰਾਂ ਵੀ ਆ ਗਈਆਂ ਠੀਕ ਹੈ ਥੱਲੇ ਵੀ ਲੀਡਾਂ ਹੀ ਆ ਬਾਹਰ ਆ ਗਈਆਂ ਅਤੇ ਲਾ ਵੀ ਦਿੱਤੀਆਂ ਤਾਂ ਹੁਣ ਦਈਏ ਇਹਨੂੰ ਰਿਮੋਟ ਅਤੇ ਹੋਰ ਸਾਰਾ ਕਰੰਟ ਕਰੁੰਟ ਦਈਏ ਓਕੇ ਕਰੀਏ ਕੰਮ ਠੀਕ ਹੈ ਗਾਈਸ ਆ ਵਾਇਰਿੰਗ ਸਾਰੀ ਡਨ ਹੋ ਗਈ ਆ ਆਰਕ ਅਤੇ ਰਿਮੋਟ ਬਾਹਰ ਰਹਿ ਗਈ ਅਤੇ ਉਦੋਂ ਨੇ ਵੀ ਪਾਉਂਦੇ ਆ ਕੱਟ ਕੇ ਸਪੀਕਰਾਂ ਦੀਆਂ ਤਾਰਾਂ ਸਾਰਿਆਂ ਦੀਆਂ ਲੱਗ ਗਈਆਂ ਵਾ ਲੀਡਾਂ ਵੀ ਲੱਗ ਗਈਆਂ ਓਕੇ ਹੋ ਗਿਆ ਕੰਮ ਜਮਾਂ ਵਿੱਚ ਹੀ ਰਹਿ ਜਾਣੀਆਂ ਸਾਰੀਆਂ ਲੀਡਾਂ ਲੂਡਾਂ ਇਕੱਲੀ ਲੀਡ ਬਾਹਰ ਆਉਣੀ ਅਤੇ ਲੀਡ ਆਪਣੇ ਪਲੇਅਰ ਦੇ ਵਿੱਚ ਲੱਗ ਕੰਮ ਓਕੇ ਹੋ ਜੂ ਇਹ 'ਚ ਸੱਲ ਮਾਰੀ ਜਾਂਦੇ ਕਿਉਂਕਿ ਇੱਕ ਦੀ ਲੀਡਾਂ ਲੰਘਾਉਣ ਜਾਣਾ ਖਤਮ ਹੋ ਗਿਆ ਹੁਣ ਤਾਂ ਨਿਬੜ ਗਿਆ ਬਸ ਇੱਕ ਅਰਥ ਵਾਲੀ ਤਾਰ ਦੇ ਦੇਵੇਂ ਤੂੰ ਮੋਟੀ ਜਮਾਂ 8 ਗੇਜ ਦੀ ਪਤਲੀ ਕੋਈ ਦੇ ਦੇ ਮੱਚ ਮੱਚ ਜਾਣਿਆ ਚੱਕੋ ਗਾਈਸ ਸਾਰੀਆਂ ਤਾਰਾਂ ਓਕੇ ਹੋ ਗਈਆਂ ਇਹਨਾਂ ਨੂੰ ਇਹ ਕੱਲ੍ਹ ਨੂੰ ਚੰਗੀ ਤਰ੍ਹਾਂ ਕਰਾਂਗੇ ਲੀਡਾਂ ਲੀਡਾਂ ਵੀ ਚੱਜ ਨਾਲ ਖਿੱਚ ਕੇ ਜੇ ਕਰ ਦੇਣੀਆਂ ਆਸੇ ਇੱਥੇ ਪੂਰੀਆਂ ਘੈਂਟ ਲੱਗਣਗੀਆਂ ਠੀਕ ਹੈ ਅਤੇ ਵਿੱਚ ਬੇਸ ਬਣੂਗੀ ਪੂਰੇ ਸਮਾਨ ਡਿੱਗੂਗਾ ਲੈ ਚੱਕ ਗਾਈਸ ਪੂਰੀਆਂ ਮਿਹਨਤਾਂ ਤੋਂ ਬਾਅਦ ਕਹਿੰਦੇ ਬੇਸ ਕਾਲੇ ਸਹੀ ਦੱਸ ਕਿ ਇਹ ਜੇ ਆਪਾਂ ਊਂ ਬਣਿਆ ਬਣਾਇਆ ਬੂਫਰ ਵਾਲਾ ਦੋ ਬੂਫਰ ਵਾਲਾ ਲੈਂਦੇ ਉਹਦੇ ਬਰਾਬਰ ਹੋਣੀ ਸੀ ਨਾ ਬਾਰਾਂ ਇੰਚੀ ਨੂੰ ਬਾਈ ਫੇਲ ਕਰਦਾ ਬਾਰਾਂ ਕੀ ਉਹਨੇ ਬਾਈ ਸੱਲ ਮਾਰਿਆ ਇਹ ਗੱਗੂ ਨੇ ਸੱਲ ਮਾਰਿਆ ਨਾ ਮੇਨ ਗਾਈਸ ਲੀਡਾਂ ਲੂਡਾਂ ਕੱਢਣ ਲਈ ਹੁਣ ਆਪਾਂ ਇਹ ਸਾਰੀਆਂ ਤਾਰਾਂ ਸੈੱਟ ਕਰਨੀਆਂ ਆਹ ਲਾਈਟਾਂ ਵਾਲੀ ਤਾਰ ਆਪਣੀ ਠੀਕ ਹੈ ਗੱਗੂ ਤਾਂ ਕੋਈ ਨਾ ਗੱਗੂ ਤਾਂ ਆਉਂਦਾ ਹੀ ਰਹਿੰਦਾ ਵਾ ਤੇ ਆਵਾਜ਼ ਬੂਜ ਪੂਰੀ ਸਿਰਾ ਹਜੇ ਇੱਥੋਂ ਐਡਜਸਟ ਨਹੀਂ ਕਰਕੇ ਵੇਖਿਆ ਕੁਛ ਵੀ ਆਪਾਂ ਬੇਸ ਬੂਸ ਇੱਥੋਂ ਪੰਗਾ ਲਿਆ ਫਿਰ ਹੁਣ ਗੱਲ ਸੁਣਾਉਂਦੇ 10 ਮਿੰਟ ਤਾਂ ਬਾਹਲੇ ਆ 2 ਮਿੰਟਾਂ 'ਚ ਆਪਾਂ ਸੁਣਾ ਦਿੰਦੇ ਹਾਂ ਉਰੇ ਕਰ ਯਾਰ ਤੂੰ ਤਾਂ ਬੜਾ ਸਲੋ ਬੰਦਾ ਵਾ ਬੀ ਟੀ ਐਮ ਪੀ 3 ਹੋ ਗਿਆ ਪਿਆ ਉਹ ਯਾਰ ਅੰਦਰ ਹੀ ਹੋ ਗਿਆ ਹੁਣ ਹੋਇਆ ਕਾਸਟ ਚਲਾਉਂਦਾ ਹੁੰਦਾ ਗਾਣੇ ਯੂਟਿਊਬ ਤੇ ਯੂਟਿਊਬ ਵਾਲਾ ਇਹ ਗਾਣਾ ਗਾਇਸ ਮੇਰੇ ਵਾਲੇ ਫੋਨ ਤੇ ਤਾਂ ਵਧੀਆ ਬੰਦੇ ਸੀ ਹੁਣ ਇੱਥੇ ਦੇਖਦੇ ਆ ਆਵਾਜ਼ ਫੋਲੋ ਨਾ ਕਰੀਏ ਪਹਿਲਾਂ ਹਨਾ ਕੱਟ ਰੱਖੀਏ ਬਹੁਤ ਦਿਨਾਂ ਬਾਅਦ ਰੋਟੀ ਵਾਲੇ ਉੱਥੇ ਜਾ ਕੇ ਆਪਾਂ ਬਣਾਉਂਦੇ ਆਪਣੇ ਟਰੈਕਟਰ ਤੋਂ ਤੇ ਬਹੁਤ ਬਾਈ ਕਹਿੰਦੇ ਬਈ ਸਟੇਅਰਿੰਗ ਚੇਂਜ ਕਰੋ ਸਟੇਅਰਿੰਗ ਚੇਂਜ ਕਰੋ ਬਾਈ ਸਟੇਅਰਿੰਗ ਤੋਂ ਪਹਿਲਾਂ ਆਪਾਂ ਨਾ ਹਿੱਸਾ ਚੇਂਜ ਕਰਨਾ ਫਿਰ ਉਹਨੂੰ ਪਾਵਰ ਕਰਨਾ ਫਿਰ ਸਟੇਅਰਿੰਗ ਚੇਂਜ ਕਰਾਂਗੇ ਕਿਉਂਕਿ ਹੁਣ ਦੇਖੋ ਆ ਜਾਵੇ ਆਹ ਕੱਚੇ ਲਾਇਆ ਨਾ ਮੈਂ ਆਏ ਹੱਥ ਨੂੰ ਝਟਕਾ ਮਾਰੂ ਆਏ ਤੇ ਬਾਈ ਜੇ ਇਹੀ ਚੇਂਜ ਟੂਨ ਵਾਲਾ ਹੋਇਆ ਨਾ ਹੱਥ ਖਿਲ ਦੂਗਾ ਨਾਲੇ ਨਾ ਪਾਵਰ ਸਟੇਅਰਿੰਗ ਨਹੀਂ ਗਾ ਇਹ ਪਾਵਰ ਸਟੇਅਰਿੰਗ ਕਰਾਵਾਂਗੇ ਪਹਿਲਾਂ ਇਹਨੂੰ ਫੇਰ ਕੰਮ ਹੋਊਗਾ ਇੱਦਾਂ ਆਪਾਂ ਕੰਮ ਖਰਾਬ ਕਰ ਲਾਂਗੇ ਠੀਕ ਹੈ ਸੋ ਮੇਰਾ ਫਾਈਨਲ ਨੂੰ ਬੇਨਤੀ ਹੈ ਇੱਕੋ ਚੀਜ਼ ਦੇ ਕਮੈਂਟ ਨਾ ਕਰੋ ਆਪਾਂ ਹੋਰਾਂ ਵੀ ਚੀਜ਼ਾਂ ਲਾਉਣੀਆਂ ਬੰਪਰ ਵੀ ਦੱਬੇ ਲਾਉਣੇ ਆ ਤੋ ਕਰਾਂਗੇ ਸਾਰਾ ਕੁਝ ਕਰਾਂਗੇ ਕਲੰਸਰ ਵੀ ਚੇਂਜ ਕਰਦੇ ਬਸ ਇੱਕ ਅੱਧੇ ਦਿਨ ਤੱਕ ਓਕੇ ਕਿੱਥੇ ਜਾਵੇ ਚਾਚਾ ਇੱਥੇ ਰਮਾਲ ਨਾਲ ਪੈਂਦਾ ਵਾ
ਕਹਿੰਦੇ ਮੇਰੇ ਵੀਰੇ ਲੜੀਆਂ ਲੁੜੀਆਂ ਲਾ ਤੀਆਂ ਇੱਕ ਹੀ ਲੱਗਦੀ ਹੈ ਨਾ ਉਹ 250 ਫੁੱਟ ਵਾਲੀ ਲੱਗਦੀ ਹੈ ਮੈਨੂੰ ਕਹਿੰਦਾ ਚਾਚਾ ਕੱਲ ਨੂੰ ਮੈਂ ਆਪਣੇ ਘਰੇ ਪੰਨਾ ਦੇਣਾ ਤੀਰ ਕਰਕੇ ਲਾਈ ਦੇਖੋ ਭੈਣ ਚ ਚਮਕਾਤਾ ਸੀ ਮਾਰ ਮਾਰ ਪਾਲ ਛਾ ਮੌਣ ਮਾਰਿਆ ਸਪੈਸ਼ਲ ਮੌਣ ਮਾਰੀ ਇਹਦੇ ਤੇ ਸਹੀ ਆ ਟਾਇਰ ਟੂਰ ਹਾਂ ਦੇਖ ਕਾਲੇ ਕਾਲੇ ਕੱਡੇ ਮੂਲ ਤੇ ਡਾ ਵੱਡਾ ਚਿਮਣੀ ਹੋਈਆਂ ਓਏ ਓਏ ਕੱਸ ਦੋ ਬਾਈ ਵੜ ਕੇ ਹੁਣੇ ਯਾਰ ਫਿਰ ਮੈਨੂੰ ਹਾਲੈਂਡ ਵਾਲਾ ਦੇ ਦਿਓ ਮੈਨੂੰ ਹਾਲੈਂਡ ਵਾਲਾ ਦੇ ਦਿਓ ਸਰ ਕਿਹੜਾ ਮੈਨੂੰ ਉਵੇਂ ਹੀ ਕਾਸ ਦਿਓ ਓਏ ਸੀਟੀਆਂ ਹੀ ਆ ਪਰਨਾਲਾ ਸੋ ਆਲਾ ਬਈ ਤੁਸੀਂ ਇੰਨੇ ਫੋਨ ਲਾਏ ਨਾ ਵਗ ਗਿਆ ਹੁਣ ਮੈਂ ਇੱਥੇ ਲਾ ਕੇ ਬਹਿ ਗਿਆ ਫੇਰ ਤਾਂ ਨਾ ਤਾਂ ਮੈਨੂੰ ਪਤਾ ਕਿ ਉਖੜੀ ਆਪਣੀ ਸੜਕ 'ਤੇ ਕੋਈ ਅਤੇ ਇੱਥੋਂ ਇੱਥੇ ਸੀਗੀ ਟੀ ਕੋਲੇ ਸੂਈ ਅਤੇ ਮੈਂ ਕਹਿੰਦਾ ਮਿੰਟ ਦੋ ਹੀ ਲੱਗਿਆ ਕੁਛ ਫੋਨ ਲਾਏ ਨੂੰ ਕਿੰਨਾ ਕੁ ਟਾਈਮ ਹੋ ਗਿਆ ਹੁਣ ਤਾਂ ਭੱਜਦਾ ਹੀ ਬੜਾ ਹੋਊਗਾ ਇਹ ਜੌਂਡੀਅਰ ਵਾਲਾ 70 ਐਂਪੀਅਰ ਦਾ ਬਹੁਤ ਵੱਡੇ ਮਸ਼ਹੂਰ ਡੈਕ ਤੇ ਕਹਿੰਦੇ ਲੈ ਕੇ ਆ ਚੁੱਕੇ ਆ ਫੋਮ ਵਾਸ਼ ਤਾਂ ਤੁਹਾਡੇ ਕੋਲ ਦੇਖਣ ਨੂੰ ਹੈ ਨੀ ਟੂਟੀ ਵਾਸ਼ ਆ ਉਹਦੀ ਵੀ ਪੈਪ ਫੜ ਕੇ ਖੜਾ ਇੱਕ ਬੰਦਾ ਤੁਹਾਡਾ ਬਾਪ ਨੂੰ ਬੜੇ ਸਰਦਾਰ ਨੂੰ ਜਿਹਨੇ ਰੱਖਿਆ ਤੇਰਾ ਡਰੈਗਨ ਦਾ ਕਿਵੇਂ ਚਲੋ ਬਾਈ ਲਾ ਲਿਆ ਲਾ ਦੋ ਅੰਦਰ ਹੁਣ ਉਹੀ ਖੜਕਾਈ ਜਾਈ ਜਾਂਦਾ ਭਾਂਡੇ ਜੇ ਯਾਰ ਕੀ ਹੈ ਦੇਖ ਬਲੈਕ ਬਲੈਕ ਜੈੱਟ ਬਲੈਕ ਪੈਟਰੋਲ ਮੈਂ ਇੰਜਣ ਤੇ ਕੀਤਾ ਰਾਤ ਨੂੰ ਪੈਟਰੋਲ ਵਾਲੀ ਪੈਪ ਟੁੱਟ ਗਈ 200 ਦਾ ਪੈਟਰੋਲ ਟੁੱਲ ਗਿਆ ਨਾਲੇ ਰੰਗ ਲੈ ਗਿਆ ਮੇਰੇ ਬਾਈ ਚੱਕ ਦੋ ਲਾਈਕ ਲੂਈਕ ਵਾਲੇ ਫੱਟੇ ਕਰ ਦੋ ਯਾਰ ਹੁਣ ਤਾਂ ਐਂ ਨਾ ਕਰੋ ਹੁਣ ਤਾਂ ਪੁੱਪ ਲਾਤਾ ਯਾਰ ਹੁਣ ਤਾਂ ਸਾਊਂਡ ਸਿਸਟਮ ਬਈ ਨਜ਼ਾਰਾ ਬਈ ਜਿੰਨਾ ਬਈ ਮੈਂ ਤੁਹਾਨੂੰ ਸਹੀ ਦੱਸਾਂ ਨਾ ਦੋ ਬੂਫਰ ਵਾਲਾ ਆਵਾਜ਼ ਬਣਾਉਂਦਾ ਹੁੰਦਾ ਵਾ ਆਪਾਂ ਬੂਫਰ ਤਾਂ ਕੋਈ ਲਾਇਆ ਨਹੀਂ ਉਨੀ ਬੇਸ ਆਰਾਮ ਨਾਲ ਸਿਰਿਆ ਆ ਅਤੇ ਬਾਕੀ ਥੋੜ੍ਹੀ ਬਹੁਤੀ ਪੇਟੀ 'ਚ ਹੋਰ ਵੀ ਮੋਡੀਫਿਕੇਸ਼ਨ ਕਰਾਂਗੇ ਪਰ ਹੁਣ ਕਿਹੜਾ ਆਪਾਂ ਰੋਕੀਏ ਕੰਮ ਡੈੱਕ ਦਾ ਅਤੇ ਹੋਰ ਕੰਮ ਕਰੀਏ ਹੈ ਨਾ ਐਗਜ਼ੋਸਟ ਵੀ ਚੇਂਜ ਕਰਨਾ ਹੋਰ ਵੀ ਵਾਧੂ ਚੀਜ਼ਾਂ ਚੇਂਜ ਕਰਨੀਆਂ ਸੋ ਉਹ ਕਰਾਂਗੇ ਸੋ ਚੱਕ ਦੋ ਫੱਟੇ ਬਾਈ ਲੱਭ ਜੂਗਾ ਤੁਹਾਨੂੰ ਸਾਰਿਆਂ ਨੂੰ ਅਤੇ ਹੈਪੀ ਦੀਵਾਲੀ ਇੱਕ ਵਾਰੀ ਫਿਰ ਸੋ ਮਿਲਦੇ ਤੁਹਾਨੂੰ ਕੱਲ੍ਹ ਨੂੰ 2:30 ਵਜੇ ਬਾਏ।